ਬਠਿੰਡਾ ਦੇ ਸਰਬਾ ਨਗਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰੂਪਸ਼ਾ ਸਿੰਗਲਾ ਦੀ ਨੂੰਹ ਨੇ ਕਿਹਾ ਸ਼ਹਿਰ ਦੇ ਵਿੱਚ ਸਿਰਫ ਅਕਾਲੀਆਂ ਦੀ ਸਰਕਾਰ ਵੇਲੇ ਹੀ ਹੋਇਆ ਵਿਕਾਸ। ਅੱਜ ਬਠਿੰਡਾ ਤੋਂ ਸਾਬਕਾ ਵਿਧਾਇਕ ਅਤੇ ਸ਼੍ਰੋਮਣੀ ਅਕਾਲੀ ਦਲ ਅਤੇ BSP ਦੇ ਸਾਂਝੇ ਉਮੀਦਵਾਰ ਸਰੂਪਚੰਦ ਸਿੰਗਲਾ ਦੀ ਨੂੰਹ ਗੁਰਰੀਤ ਵੱਲੋਂ ਮੀਟਿੰਗ ਬਠਿੰਡਾ ਦੇ ਸਰਬਾ ਨਗਰ ਵਿਖੇ ਕੀਤੀ ਗਈ। ਉੱਥੇ ਔਰਤਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੀ ਸਿਰਫ ਵਿਕਾਸ ਹੋਇਆ, ਕਾਂਗਰਸ ਦੇ ਰਾਜ ਦੇ ਵਿੱਚ ਕੋਈ ਵੀ ਵਿਕਾਸ ਨਹੀਂ ਹੋਇਆ। ਵੱਡੇ ਵੱਡੇ ਕਾਂਗਰਸ ਪਾਰਟੀ ਵੱਲੋਂ ਵਾਅਦੇ ਕੀਤੇ ਗਏ ਸੀ, ਇੱਥੇ ਕਾਰਖਾਨੇ ਲੈ ਕੇ ਆਉਣ ਦਿੱਤੇ, ਹੋਰ ਬਹੁਤ ਸਾਰੇ ਵਾਅਦੇ, ਲੇਕਿਨ ਇੱਕ ਵੀ ਵਾਅਦਾ ਇਹਨਾਂ ਵੱਲੋਂ ਪੂਰਾ ਨਹੀਂ ਕੀਤਾ ਗਿਆ। ਅਤੇ ਉਹਨਾਂ ਕਿਹਾ ਕਿ ਅਗਰ ਦੁਬਾਰਾ ਤੋਂ ਸਰਕਾਰ ਅਕਾਲੀ ਦਲ ਦੀ ਬਣਦੀ ਹੈ ਤਾਂ ਸਰੂਪਚੰਦ ਸਿੰਗਲਾ ਮੰਤਰੀ ਹੋਣਗੇ ਅਤੇ ਉਹ ਸ਼ਹਿਰ ਦਾ ਵਿਕਾਸ ਹੋਰ ਜ਼ਿਆਦਾ ਤੇਜ਼ ਕਰਨਗੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਔਰਤਾਂ ਦੇ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਅਤੇ ਔਰਤਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰੂਪਚੰਦ ਸਿੰਗਲਾ ਨੂੰ ਹੀ ਵੋਟ ਪਾਈ ਜਾਵੇ ਤਾਂ ਜੋ ਸ਼ਹਿਰ ਦਾ। ਮੇਰਾ ਨਾਮ ਗੁਰੀਤ। ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਨੂੰ ਕਾਂਗਰਸ ਦੇ ਵਾਸਤੇ? ਰਿਸਪੌਂਸ ਸਾਨੂੰ ਬਹੁਤ ਵਧੀਆ ਮਿਲ ਰਿਹਾ ਹੈ, ਬਹੁਤ ਉਤਸ਼ਾਹ ਹੈ ਲੋਕਾਂ 'ਚ, ਜੋ ਪਿਛਲੇ 5 ਸਾਲਾਂ 'ਚ ਹੋਇਆ ਹੈ, ਬਹੁਤ ਲੋਕ ਅੱਕੇ ਹੋਏ ਆ ਔਰ ਹੁਣ ਉਹਨਾਂ ਨੂੰ ਇੱਦਾਂ ਹੈ ਕਿ ਕਦੋਂ ਬਾਊ ਜੀ ਆਉਣ ਅਤੇ ਕਦੋਂ ਸਾਡਾ ਵਿਕਾਸ ਦੁਬਾਰਾ ਹੋਏ। ਵਿਕਾਸ ਦੀ ਗੱਲ ਕਰੀਏ ਤਾਂ ਇਹ ਆਪਣਾ ਵਿੱਤ ਮੰਤਰੀ ਵੱਲੋਂ ਵਾਅਦੇ ਕੀਤੇ ਜਾ ਰਹੇ, ਮੈਂ ਸਾਰੇ ਵਿਕਾਸ ਕਰਤੇ, ਸਾਰੇ ਜਿੰਨੇ ਵੀ ਉਹਨਾਂ ਨੂੰ ਲੈ ਕੇ ਦੇ ਜਾਂਦਾ ਸਾਰੇ ਸਾਡੇ ਵੱਲੋਂ ਲਾਗੂ ਕਰ ਦਿੱਤੇ ਗਏ, ਕੀ ਕਹਿਣਾ ਚਾਹੁੰਦੇ ਤੁਸੀਂ? ਮੈਨੂੰ ਤੁਸੀਂ ਦੱਸੋ ਕਿ ਕਿਹੜੇ ਵਿਕਾਸ ਉਹਨਾਂ ਨੇ ਲਾਗੂ ਕੀਤੇ? ਉਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਕਾਲੀ ਦਲ ਸਰਕਾਰ ਜੀ ਤੁਹਾਨੂੰ ਆਟਾ ਦਾਲ ਦਿੰਦੀ ਹੈ, ਅਸੀਂ ਤਾਂ ਤੁਹਾਨੂੰ ਕੀ ਦੇਵਾਂਗੇ, ਚੀਨੀ ਦੇਵਾਂਗੇ, ਚਾਹ ਪੱਤੀ ਦੇਵਾਂਗੇ, ਦੇਸੀ ਘਿਓ ਦੇਵਾਂਗੇ। ਮੇਰੇ ਹਿਸਾਬ ਨਾਲ ਜਿੰਨੀ ਮੇਰੀ ਕੈਂਪੇਨ ਹੈ ਅੱਜ ਤੱਕ ਇੱਕ ਕਿਸੇ ਲੇਡੀ ਨੇ ਕਿਹਾ ਹੋਏ ਕਿ ਸਾਨੂੰ ਇੰਨੀ ਸਹੂਲਤਾਂ ਮਿਲੀਆਂ ਹੋਏ। ਉਹਨਾਂ ਨੇ ਕਿਹਾ ਸੀ ਇਹ ਤਾਂ 15,000 ਦਿੰਦੇ ਸੀ, ਅਸੀਂ ਤਾਂ 51,000 ਦੇਵਾਂਗੇ। ਪਹਿਲਾਂ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਜੀ ਥਰਮਲ ਪਲਾਂਟ ਬੰਦ ਹੈ, ਜੋ ਕਿ ਉਦੋਂ ਬੰਦ ਨਹੀਂ ਸੀ, ਕਿ ਅਸੀਂ ਧੂੰਏ ਦੁਬਾਰਾ ਕੱਢਾਂਗੇ। ਉਹਨਾਂ ਨੇ ਉਹ ਥਰਮਲ ਪਲਾਂਟ ਵੇਚਤੇ, ਕਿੰਨੇ ਲੋਕ ਬੇਰੁਜ਼ਗਾਰ ਹੋ ਗਏ। ਹੋਰ ਉਹਨਾਂ ਨੇ ਕਿਹੜਾ ਵਾਅਦਾ ਕੀਤਾ ਸੀ? ਹਵਾਈ ਜਹਾਜ਼ ਦਾ ਪਲਾਂਟ ਲਗਾਉਣਗੇ, ਨੀਲੇ ਕਾਰਡ ਕੱਟ ਤੇ ਜਿਹੜੇ ਅਕਾਲੀ ਸਰਕਾਰ ਦੇ ਟਾਈਮ ਲੋਕਾਂ ਦੇ ਬਣੇ ਸੀ, ਔਰ ਹੀਰੋ ਹੋਂਡਾ ਦਾ ਕਾਰਖਾਨਾ ਆਉਣਾ ਸੀ। ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਕੁਛ ਨਹੀਂ ਦਿਖਦਾ, ਜੇ ਕਿਸੇ ਹੋਰ ਨੂੰ ਦਿਖਦਾ ਜ਼ਰੂਰ ਆ ਕੇ ਉਹ ਦੱਸਣ। ਹੁਣ ਤੁਸੀਂ ਲੋਕਾਂ ਤੋਂ ਵੋਟਾਂ ਮੰਗ ਰਹੇ ਹੋ, ਕਿਸ ਆਧਾਰ 'ਤੇ ਵੋਟਾਂ ਮੰਗ ਰਹੇ ਹੋ, ਕਿਸ ਤਰ੍ਹਾਂ ਤੁਹਾਡਾ ਵਿਕਾਸ ਪਹਿਲਾਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ? ਅਸੀਂ ਜਿਹੜੀ ਆਪਣੀ ਵੋਟ ਮੰਗਦੇ ਹਾਂ, ਜੋ ਵਿਕਾਸ ਆਪਣੇ ਬਠਿੰਡਾ ਸ਼ਹਿਰ ਦਾ 2007 ਤੋਂ ਲੈ ਕੇ 2017 ਤੱਕ ਹੋਇਆ, ਜੋ ਵਿਕਾਸ ਦਿਖਦਾ ਹੈ ਕਿ ਹਰ ਵਰਗ ਦਾ ਵਿਕਾਸ ਹੋਇਆ, ਚਾਹੇ ਉਹ ਗਰੀਬ ਹੈ, ਚਾਹੇ ਮਿਡਲ ਕਲਾਸ ਹੈ, ਚਾਹੇ ਅਮੀਰ ਹੈ, ਔਰ ਚਾਹੇ ਉਹ ਇਨਫਰਾਸਟਰਕਚਰ ਬਣਾਉਣਾ ਸੀ, ਸੜਕਾਂ ਬਣਾਉਣੀਆਂ ਸੀ, 24 ਘੰਟੇ ਬਿਜਲੀ ਸੀ, ਜਾਂ ਕੋਈ ਸਕੂਲ ਵਾਈਜ਼ ਮੈਰੀਟੋਰੀਅਸ ਸਕੂਲ ਆਪਣੇ ਆਦਰਸ਼ ਸਕੂਲਸ, ਜਾਂ ਉਹ ਹੈਲਥ ਕੇਅਰ ਵਾਈਜ਼ ਸੀ, ਐਡਵਾਂਸ ਇੰਸਟੀਟਿਊਟ, ਕੈਂਸਰ ਇੰਸਟੀਟਿਊਟ ਔਰ ਏਮਸ ਹੋਸਪਿਟਲ, ਹਰ ਰਿਫਾਇਨਰੀ ਆਈ ਉਦੋਂ, ਇੰਨੇ ਲੋਕਾਂ ਨੂੰ ਰੋਜ਼ਗਾਰ ਮਿਲੀ, ਹਰ ਵਰਗ ਦਾ ਵਿਕਾਸ ਹੋਇਆ। ਅਤੇ ਉਸ ਵਿਕਾਸ 'ਤੇ ਔਰ ਡੈਡੀ ਦਾ ਜਿਹੜਾ ਕੈਰੇਕਟਰ ਹੈ ਕਿ ਬਹੁਤ ਹੀ ਇਨਸਾਫ ਦੇਣ ਵਾਲੇ ਇਨਸਾਨ, ਕਦੀ ਕਿਸੇ ਗਲਤ ਦਾ ਸਾਥ ਨਹੀਂ ਦਿੱਤਾ, ਇਸ ਆਧਾਰ 'ਤੇ ਅਸੀਂ ਵੋਟਾਂ ਮੰਗਦੇ। ਜੇ ਤੁਸੀਂ ਚਾਹੁੰਦੇ ਹੋ ਕਿ ਹਰ ਤਰ੍ਹਾਂ ਦੀ ਖਬਰ ਤੁਹਾਡੇ ਤੱਕ ਪਹੁੰਚੇ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਨੂੰ ਆਲ 'ਤੇ ਕਰੋ।